आम आदमी पार्टी की सरकार आई तो पंजाब के सीएम भगवंत मान वालों कहा गया सी जो सरकारी दफ्तर का 9 बजे पूरे दफ्तर के अफसर सबान ते मुलाजम पहुँच जाएंगे तो काम शुरू 9 बजे हो जाएगा। तो हूँ घड़ी के 9:08 हो चुके ने, तुहानू घड़ी के टाइम दिखा रहा हाँ। इस टाइम खड़े हाँ जलंधर के डीसी ऑफिस के पटवारखाने के किथे तहसीलदार वालों जिश्तियां की जाए तहसीलदार 1 ते तहसीलदार 2 तुहानू तस्वीर हूँ मैं लैके आया वहाँ जलंधर के डीसी ऑफिस के पटवारखाने दियां। तुसीं देख रहे हो पखे चलते पे ने, कोई अफसर नहीं हैगा। तहसीलदार 2 असी जाके देखते हैं अंदर सबान अफसर सबान बैठे ने, कोई भी नहीं बैठा। पीएन सवान इत्थे पहुंचे ने, असी इन्हां नूं पुछदे आ किन्ने बजे अफसर आंदे ने। ते इत्थे सरकारी नौकरी हो नहीं प्राइवेट हो, ते साहब किन्ने बजे आंदे ने? सर 9 बजे आ जांदे। ते टाइम हुण ते 9:09 हो गए ने, ਤੁਸੀਂ ਇੱਥੇ ਕਿੰਨੀ ਦੇਰ ਤੋਂ ਕੰਮ ਕਰਦੇ ਆ? ਸਰ ਮੈਂ ਘੰਟਾ ਇੱਕ ਘੰਟਾ ਕਰਦਾ ਸਾਫ਼ ਸਫਾਈ ਕਰੀ। ਅੱਛਾ, ਸਾਫ਼ ਸਫਾਈ ਕਰਨ ਲਈ ਆਉਂਦੇ। ਤੁਸੀਂ ਦੇਖ ਰਹੇ ਹੋ ਕੁਰਸੀਆਂ ਪਈਆਂ, ਏਸੀ ਚੱਲਦੇ ਪਏ ਨੇ, ਪੱਖੇ ਬੰਦ ਨੇ, ਪੱਖੇ ਚੱਲਦੇ ਪਏ ਨੇ, ਲਾਈਟਾਂ ਚੱਲਦੀਆਂ ਪਈਆਂ, ਅਫਸਰ ਸਵਾਲ ਇੱਥੇ ਨਹੀਂ ਹੈਗੇ। ਹੁਣ ਅਸੀਂ ਤੁਹਾਨੂੰ ਦੂਜੇ ਤਹਿਸੀਲਦਾਰ 9:10 ਹੋ ਚੁੱਕੇ ਨੇ, ਇਹ ਤਹਿਸੀਲਦਾਰ 2 ਦੀ ਘੜੀ ਦੀ ਟਾਈਮ ਹੈ। ਤੁਹਾਨੂੰ ਹੁਣ ਅਸੀਂ ਲੈ ਕੇ ਚੱਲਦੇ ਹਾਂ ਦੂਜੇ ਕਮਰੇ ਦੇ ਵਿੱਚ, ਤਹਿਸੀਲਦਾਰ 1 ਦੀ ਤਸਵੀਰਾਂ ਦਿਖਾਉਂਦੇ ਹਾਂ। ਕਿਆ ਉਹ ਉੱਥੇ ਅਫਸਰ ਸਵਾਨ ਪਹੁੰਚੇ ਨੇ? ਕਦੋਂ ਜਿਸਤਰੀ ਦੀ ਅਪੁਆਇੰਟਮੈਂਟ ਚੁੱਕਣੀ ਹੁੰਦੀ ਆ ਅਤੇ ਉਦੋਂ 9 ਵਜੇ ਤੋਂ ਬਾਅਦ ਅਪੁਆਇੰਟਮੈਂਟਾਂ ਚੱਕੀਆਂ ਜਾਂਦੀਆਂ। ਤੁਸੀਂ ਦੇਖ ਰਹੇ ਹੋ ਤਹਿਸੀਲਦਾਰ 1 ਪੋਚੇ ਵੱਜਦੇ ਪਏ ਨੇ, ਹਾਲੇ ਤੱਕ 9:10 ਹੋ ਚੁੱਕੇ ਨੇ, ਤਹਿਸੀਲਦਾਰ ਸਾਹਿਬ ਹਾਲੇ ਵੀ ਨਹੀਂ ਪਹੁੰਚੇ, ਨਾ ਉਹਨਾਂ ਦੇ ਨਾਲ ਦੇ ਕੁਰਸੀ ਇਸ ਦੇ ਕਿਹੜੇ ਅਫਸਰ ਸਵਾਨ ਹੈ ਮੁਲਾਜ਼ਮ ਹੈ। ਵੱਡੇ ਅਫਸਰ ਨਹੀਂ ਆਉਣਗੇ ਅਤੇ ਛੋਟੇ ਅਫਸਰ ਕਿੱਦਾਂ ਪਹੁੰਚਣਗੇ ਟਾਈਮ ਸਿਰ? ਤੁਸੀਂ ਦੇਖ ਰਹੇ ਹੋ ਘੜੀ ਤਹਿਸੀਲਦਾਰ 1 ਦੀ ਘੜੀ ਦੇ ਵਿੱਚ 9:15 ਹੋ ਚੁੱਕੇ ਨੇ, ਹਾਲੇ ਸਾਫ਼ ਸਫਾਈਆਂ ਕੀਤੀਆਂ ਜਾ ਰਹੀਆਂ। 9 ਵਜੇ ਅਫਸਰ ਸਵਾਨ ਦਫ਼ਤਰਾਂ ਦੇ ਵਿੱਚ ਪਹੁੰਚਣ ਦਾ ਟਾਈਮ ਸੀ ਅਤੇ 9 ਵਜੇ ਕੰਮ ਸਟਾਰਟ ਹੋ ਜਾਣਾ ਸੀ। ਜਿਹੜੇ ਛੋਟੇ ਮੁਲਾਜ਼ਮ ਹੈ ਉਹ ਜ਼ਰੂਰ ਪਹੁੰਚ ਜਾਂਦੇ ਨੇ ਅਤੇ ਵੱਡੇ ਮੁਲਾਜ਼ਮ ਹਾਲੇ ਤੱਕ ਵੀ ਨਹੀਂ ਪਹੁੰਚੇ। ਤੁਸੀਂ ਦੇਖ ਰਹੇ ਹੋ ਲਾਈਟਾਂ ਚੱਲ ਰਹੀਆਂ, ਕੋਈ ਵੀ ਮੁਲਾਜ਼ਮ ਇੱਥੇ ਨਹੀਂ ਪਹੁੰਚਿਆ ਹੋਇਆ। 9:00 ਤਹਿਸੀਲਦਾਰ 1 ਦੀ ਘੜੀ ਦੇ ਵਿੱਚ 9:15 ਹੋ ਚੁੱਕੇ ਸੀ, ਮੇਰੀ ਘੜੀ 'ਚ 9:10 ਹੋ ਚੁੱਕੇ ਨੇ, ਹਾਲੇ ਤੱਕ ਵੀ ਕੋਈ ਅਫਸਰ ਸਵਾਨ ਨਹੀਂ ਪਹੁੰਚਿਆ। ਇੱਕ ਪਾਸੋਂ ਪੰਜਾਬ ਸਰਕਾਰ ਜਦੋਂ ਨਵੀਂ ਸਰਕਾਰਾਂ ਬਣਦੀਆਂ ਉਦੋਂ ਸਰਕਾਰੀ ਦਫ਼ਤਰਾਂ ਦੇ ਟਾਈਮ ਪੂਰੇ 9 ਵਜੇ ਕੰਮਕਾਰ ਸ਼ੁਰੂ ਹੋ ਜਾਣਾ ਸੀ ਅਤੇ ਕਦੋਂ ਪੰਜਾਬ ਦੇ ਸੀਐਮ ਵੱਲੋਂ ਤਾਂ ਐਲਾਨ ਕੀਤਾ ਜਾਂਦਾ, ਡੀਸੀ ਸਵਾਨਾ ਵੱਲੋਂ ਆਪਣੇ ਆਪਣੇ ਡਿਪਾਰਟਮੈਂਟ ਦੇ ਐਲਾਨ ਕੀਤੇ ਜਾਂਦੇ ਨੇ ਅਤੇ ਕਿਹੜੇ ਅਫਸਰ ਹੈ ਉਹ ਹਾਲੇ ਟਾਈਮ ਸਿਰ ਨਹੀਂ ਪਹੁੰਚਦੇ ਆਪਣੇ ਕਦੋਂ? ਤੁਸੀਂ ਦੇਖ ਰਹੇ ਹੋ ਹਾਲੇ ਤੱਕ ਵੀ ਕੋਈ ਨਹੀਂ ਹੈ। ਉੱਧਰ ਜ਼ਰੂਰ ਮੁਲਾਜ਼ਮ ਕੁਛ ਪਹੁੰਚੇ ਨੇ ਆਪਣੇ ਕੰਮ ਕਰਾਉਣ ਲਈ, ਇੱਥੇ ਪਹੁੰਚੇ ਹੋਏ ਨੇ, ਕੰਮ ਚੱਲ ਰਿਹਾ, ਬਾਕੀ ਮੁਲਾਜ਼ਮ ਨਹੀਂ ਪਹੁੰਚੇ। ਭਾਅ ਜੀ ਤੁਸੀਂ ਕੰਮ ਕਰਵਾਉਣਾ ਹੈ? ਹਾਂਜੀ। ਕਿੰਨੀ ਦੇਰ ਤੋਂ ਆਇਓ? 10 ਮਿੰਟ ਹੋਏ, 9 ਵਜੇ ਖੁੱਲਦਾ। 9 ਵਜੇ ਖੁੱਲਦਾ, 10 ਮਿੰਟ ਹੋਏ, ਬਾਕੀ 21 ਅਫਸਰ ਮੁਲਾਜ਼ਮ ਪਹੁੰਚਿਆ ਹੋਇਆ? ਹਾਂਜੀ ਹਾਂਜੀ। ਬਾਕੀ ਨਹੀਂ ਆਏ? ਪਤਾ ਨਹੀਂ ਭਾਅ ਜੀ, ਸਾਨੂੰ ਉੱਥੇ ਕੰਮ ਸੀਗਾ। ਅੱਛਾ, ਮੇਰਾ ਕੋਈ ਹੋ ਰਿਹਾ, 9 ਵਜੇ ਆਏ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਉਸ ਕਮਰੇ ਦੇ ਵਿੱਚ ਬੈਠੇ ਜ਼ਰੂਰ ਹੈ, ਕੈਬਿਨ ਦੇ ਵਿੱਚ ਨਹੀਂ ਬੈਠੇ। ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ। ਮੁਲਾਜ਼ਮ ਸਵਾਨ ਨਹੀਂ ਪਹੁੰਚੇ, ਇਸ ਦੇ ਵਿੱਚ ਦੁਬਾਰਾ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਤਹਿਸੀਲਦਾਰ 1 ਦੇ ਕਮਰੇ ਦੇ ਸਟਾਫ ਇੱਕ ਆਏ ਹੋਏ ਨੇ, ਆਪਾਂ ਇਹਨਾਂ ਨੂੰ ਪੁੱਛਦੇ ਹਾਂ ਕਿੰਨੇ ਵਜੇ ਸਟਾਫ ਇੱਥੇ ਪਹੁੰਚਦਾ ਹੈਗਾ, ਕਿੰਨੇ ਵਜੇ ਨਾਲ ਸਟਾਫ ਆਉਂਦਾ? ਆਏ ਆ ਸਰ, ਗਏ ਆ ਸਰ ਕੋਰਟ 'ਤੇ, ਸਾਰੇ ਕੋਰਟ 'ਚ ਚਲੇ ਗਏ? ਨਹੀਂ। ਹਾਂਜੀ, ਕਿੰਨੇ ਜਾਣੇ ਕੋਰਟ 'ਚ? ਪਤਾ ਨਹੀਂ ਸਰ, ਪਤਾ ਕਰਕੇ ਦੱਸਦਾ ਸਰ। ਉਹ ਤਾਂ ਤੁਸੀਂ ਦੇਖ ਰਹੇ ਹੋ ਉਹ ਆਪਣਾ ਮੁਲਾਜ਼ਮ ਕੀ ਆਪਣਾ ਪੱਲਾ ਤੇ ਚਾੜੇਗਾ ਹੀ, ਉਹ ਛੋਟਾ ਮੁਲਾਜ਼ਮ ਹੈ, ਉਸ ਦੇ ਬਾਰੇ ਉਹਨਾਂ ਦਾ ਕਹਿਣਾ ਕੋਰਟ ਦੇ ਵਿੱਚ ਗਏ ਨੇ। ਅਸੀਂ ਇੱਧਰ ਦੇਖਦੇ ਹਾਂ, ਇੱਧਰ ਕੀ ਕੰਮ ਹੁੰਦਾ ਵਿੱਚ? ਸਰਦ ਕੇਂਦਰ ਦਾ। ਅੱਛਾ, ਸਰ ਸਰਦ ਕੇਂਦਰ ਦਾ ਮੁਲਾਜ਼ਮ ਦੇਖੋ, ਛੋਟੇ ਮੁਲਾਜ਼ਮ ਤੇ ਜ਼ਰੂਰ ਪਹੁੰਚੇ ਪਏ ਨੇ। ਸਰ ਤੁਸੀਂ ਇੱਥੇ ਕੰਮ ਕਰਦੇ ਹੋ? ਕਿੰਨੇ ਵਜੇ ਪੂਰੇ ਡਿਊਟੀ ਦਾ ਟਾਈਮ? 9 ਵਜੇ। 9 ਵਜੇ ਦਾ ਬਾਕੀ ਅਫਸਰ ਨਹੀਂ ਇੱਥੇ ਮੁਲਾਜ਼ਮ ਪਹੁੰਚੇ? ਆਪਣੇ ਇੱਥੇ ਤੇ ਨਹੀਂ ਭਾਈ, ਆਪਣੇ ਇੱਥੇ ਨਹੀਂ ਹੈ। ਇੰਨੇ ਸਟਾਫ ਹੈ? ਤੁਸੀਂ ਦੇਖ ਰਹੇ ਹੋ ਫਰਦ ਕੇਂਦਰ ਦੇ ਵਿੱਚ ਪੂਰੇ, ਇਹ ਪ੍ਰਾਈਵੇਟ ਆ ਸਰਕਾਰੀ? ਪ੍ਰਾਈਵੇਟ ਹੈ। ਪ੍ਰਾਈਵੇਟ ਟੀਮ ਤੇ ਪੂਰੇ 9 ਵਜੇ ਆਪਣੀ ਡਿਊਟੀ ਤੇ ਪਹੁੰਚ ਜਾਂਦੇ ਨੇ, ਜਿਹੜੇ ਸਰਕਾਰੀ ਮੁਲਾਜ਼ਮ ਹੈ ਉਹ ਹਾਲੇ ਤੱਕ ਵੀ ਨਹੀਂ ਪਹੁੰਚੇ।
तस्वीर देख रहे हो 9 बज के मेरी घड़ी च 12 मिनट हो चुके ने, तहसीलदार वन की घड़ी के 9 बज के 16 मिनट हो चुके ने। तुम देख रहे हो हले तक भी तहसीलदार साहब नहीं पहुंचे, ना उन्होंने स्टाफ पहुंचा। जो छोटे मुलाजम के नाल गलबात की तो कह रहे ने कोर्ट के पहुंचे हुए हैं, हले कोर्ट के सारे अफसर सारे मुलाजम चल जाते हैं। क्या 9 बजे इतने काम शुरू हो जाता है? क्या 9 बजे सरकार वालों दियातं दी गई 9 बजे पूरे? तुम देख रहे हो जो कच्चे मुलाजम है, जो प्राइवेट स्टाफ है, वह पूरे 9 बजे पहुँच चुका होया, काम चल रहा है। किन्ने बजे से आए हो पापा जी? नहीं जी मिलूंगा पेंदा, मैं संजीव बोल रहा हूं। ठीक है भाजी, कितने बजे से आए हो तुम? 9 बजे काम जो सी वो हो गया थोड़ा, पूरे 9 बजे फर्द मिल गई। तुम देख रहे हो प्राइवेट स्टाफ है वो पूरे अपने टाइम पे पहुंच गया, जो सरकारी मुलाजम है वो अपनी ड्यूटी भुल गया, 9 बजे उसकी ड्यूटी स्टार्ट हो जाती है, तो हले तक भी कोई अफसर कोई मुलाजम नहीं पहुंचा। हूँ असं तुम्हें दिखा रहे हैं तहसीलदार 2 की तस्वीर, पखे चल रहे ने, मुलाजम सबान कोई नहीं बैठा, 1, 2, 3 कुर्सियां लगियां, 3 कंप्यूटर लगे ने, कोई भी स्टाफ नहीं पहुंचा, एसी तक चलते पे ने। तुम देख रहे एक पासों पंजाब सरकार ने कहा सी सरकार जो बत्ती है उसनू नहीं है तो उसनू घट फूकिया जाएगा। तुम देख रहे हो जी बत्ती है वो भी चलती भी है, किसी अफसर नू कोई टेंशन नहीं है। क्या यह सरकारी दफ्तर है? यही उन्हों का घर होंगे तो शायद उसनू बिजली की बचत करनी चाहिए सी, तो इस दे मुलाजमान वालों कोई बचत नहीं की जा रही। जो असी इस बारे अफसर के नाल गलबात करते हैं उन्होंने कहना है असी इस नू शोर्ट नोटिस दिता जाएगा। असी गलबात करते भाजी मुला सर 9 बज के 14 मिनट हो गए, थोड़ी घड़ी से 9:15 हो गए ने, सरकार वालों 9 बजे दफ्तर का टाइम है ओपन का, तुम तो पहुँच गए हो, तो बाकी मुलाजम नहीं हले तक पहुँचे। मैं देखता की करता पता की प्रॉब्लम है? नहीं प्रॉब्लम तो सर तहसीलदार साहब तुम भी 15 मिनट लेट है गए हो। नहीं प्रॉब्लम तो 15 मिनट अपना तो टाइम सर तुम 15 मिनट लेट हो। हाँ लेट है, तुम देख रहे हो तहसीलदार साहब कह रहे हैं हाँ मैं 15 मिनट लेट हाँ, वो अपनी कुर्सी पर बह गए ने, बाकी उन्होंने मुलाजम हाले नहीं पहुंचे। तुम तस्वीर देख रहे हो साहब तो अपनी ड्यूटी दे, चलो उन्होंने कह दिता 15 मिनट मैं लेट हाँ, तो बाकी मुलाजम हाले तक नहीं पहुंचे। तहसीलदार साहब तो पहुँच गए ने, बाकी मुलाजम पहुँचे तो काम स्टार्ट होएगा। आओ असी हूँ तुहानू आर टी ए ऑफिस दीआं तस्वीर लेके आए हैं। हुण असीं पहुँच चुके हैं जलंधर दे आर टी ओ ऑफिस दे विच। हुण मैं अपनी घड़ी दे विच टाइम देखदा किन्ना टाइम हो चुका है, 9:20 हो चुके हैं। देखते हैं कोई मुलाजम या अफसर सवान इस दफ्तर दे विच बैठे है या नहीं। पक्के चल रहे ने, लाइटा चल रही है, हाले तक भी 1, 2, 3, 4 कैबिना दे विच कोई भी अफसर सवान नहीं बैठे। एक अफसर साहब बैठे ने, आप गलबात कर। हाँ जी अंकल काम करवाना आए हो? जी सर। कितने बजे आए हो? जस्ट नाउ। अच्छा जी, हाँ जी। कितने बजे का टाइम है ऑफिस का? तो ऑफिस का तो मैं पता नहीं, मैं उसमें 9:30 बजे किया। अच्छा, मैं तो हले कोई मिला अफसर बैठा? नो है, कोई नहीं आया। तुम देखे अफसर साहब कोई भी नहीं बैठा, इतने देख रहे हैं इस कमरे के बैठे हैं मैडम बैठे हुए ने अपनी ड्यूटी पे, मैडम टाइम सिर पहुँच चुके ने। तुम देख रहे हो पूरे ड्यूटी अपने, बाकी अफसर इन्हों ना आप मैडम ना गलबात करते हैं, मैडम पूछ रहे हैं बाकी मुलाजम किन्ने बजे मैम तो? मैडम गल करिए, तुम तो अपनी ड्यूटी पे पूरे टाइम सिर आ गए हो, बाकी मुलाजम किन्ने बजे पहुँचते हैं? मैडम हूँ हाले तक तो कोई नहीं आया। मैडम का फर्स्ट डे है तो अपने पूरे टाइम सिर इतने पहुंचे ने। हूँ घड़ी दे 9:21 हो चुके ने, तस्वीर तुहानू दिखा रहे आर टी ओ ऑफिस दियाँ, कोई भी हाले तक अफसर कोई नहीं पहुंचा, काम कराने वाले इतने जरूर पहुंचे हुए ने, अफसर समान कोई नहीं पहुंचा। तुम देख रहे हो ताला लगे हुआ इसी जगह पर, लै जो है चलान कटे जाते हैं लाइसेंस लैन लिए इतने लोग आते हैं तो हाले तक ताला लगे हुआ। तो यह देखते हैं असं रूम ताला है, कोई भी नहीं है, उधर भी ताला, काम कराने वाले लोग इतने पहुंचे हुए हैं, उन्होंने आप पूछ रहे हैं कि काम करवाना है, क्या हाले तक अफसर पहुंचे ने?
ਭਾਜੀ ਕੋਈ ਕੰਮ ਕਰਵਾਉਣ ਲਈ ਆਇਆ? ਹਾਂਜੀ ਹਾਂਜੀ। ਕੀ ਕੰਮ ਕਰਵਾਉਣਾ? ਸਰ ਮੇਰੀ ਆਰਸੀ ਦੇ ਉੱਪਰ ਨਾ ਮਤਲਬ ਆ ਰਿਹਾ ਵਾ ਦਫ਼ਤਰੀ ਮਿਸਟੇਕ ਹੈਗੀ ਆ, ਕੋਈ ਨਹੀਂ ਟਰਾਂਸਫਰ ਨਹੀਂ ਹੋ ਰਹੀ ਗੱਡੀ ਅੱਗੇ। ਅੱਛਾ ਜੀ। ਮੈਂ ਕੱਲ ਵੀ ਆਇਆ ਸਾਰਾ ਦਿਨ ਇੱਥੇ ਬੈਠ ਕੇ ਕੰਜਲ ਖਰਾਬ ਹੋ ਗਿਆ, ਮੈਨੂੰ ਪਤਾ ਲੱਗਾ ਵੀ ਗਾਂਹ ਤਰੀਕ 'ਤੇ ਗਏ ਆ ਕਿਤੇ। ਅੱਜ ਫਿਰ ਮੈਂ 9 ਵਜੇ ਦਾ ਆ ਕੇ ਬੈਠਾ ਵਾਂ ਜੀ ਇੱਥੇ ਕੰਮ ਕਰਵਾਉਣ ਵਾਸਤੇ। ਹੱਲ ਕੋਈ ਆਇਆ? ਨਹੀਂ ਅਜੇ ਨਹੀਂ ਆਇਆ ਜੀ। ਕਿੰਨਾ ਟਾਈਮ ਹੋ ਗਿਆ ਤੁਹਾਡੀ ਘੜੀ ਦੇ ਵਿੱਚ? ਸਾਡੀ ਘੜੀ ਦੇ ਉੱਤੇ ਜੀ ਇਸ ਟਾਈਮ 9:23 ਹੋ ਗਏ। ਇੱਕ ਪਾਸੇ ਸਰਕਾਰ ਵੱਲੋਂ ਜੋ ਸੱਤਾ 'ਚ ਸਰਕਾਰ ਆਈ ਸੀ ਉਹਨਾਂ ਨੇ ਕਿਹਾ ਸੀ ਪੂਰੇ ਸਰਕਾਰੀ ਦਫ਼ਤਰ 9 ਵਜੇ ਸੀਟਾਂ ਦੇ ਉੱਤੇ ਕੰਮ ਸ਼ੁਰੂ ਹੋ ਜਾਏਗਾ। ਕਿਆ ਤੁਹਾਨੂੰ ਲੱਗਦਾ ਇਸ ਡਿਪਾਰਟਮੈਂਟ ਸਾਹਿਬ ਤੋਖ ਲਿਆ ਜੀ ਕੰਮ ਸਾਰੇ ਕੁਛ ਨਹੀਂ ਹੋ ਰਿਹਾ ਹੈਗਾ, ਸਭ ਖੱਜਲ ਖਰਾਬੀ ਆ। ਕਈ ਦਿਨ ਹੋ ਗਏ 60 ਕਿਲੋਮੀਟਰ ਤੋਂ ਆਇਆ ਜੀ 9 ਵਜੇ 'ਤੇ, ਮੈਨੂੰ ਪਤਾ ਲੱਗਾ ਵੀ ਇਹਨਾਂ ਨੇ ਫਿਰ ਕਿਤੇ ਕਿਤੇ ਚੱਲ ਜਾਣਾ ਜੀ। ਮੈਂ ਕੰਮ ਕਰਵਾਉਣ ਵਾਸਤੇ ਆਪਣੇ 9 ਵਜੇ ਦੇ ਹਿਸਾਬ ਨਾਲ ਇੱਥੇ ਆ ਕੇ ਬੈਠਾ ਵਾਂ ਜੀ, ਕਿਤੇ ਫਿਰ ਮੇਰਾ ਗੇੜਾ ਪੈ ਜਾਵੇ ਅੱਜ। ਫਿਰ ਤੁਹਾਨੂੰ ਲੱਗਦਾ ਗੇੜਾ ਪੈ ਜਾਵੇ? ਦੇਖੋ ਹੁਣ ਜੇ ਨਹੀਂ ਆਉਣਗੇ ਫਿਰ ਵਾਪਸ 'ਤੇ ਜਾਣਾ ਹੀ ਪੈਣਾ ਜੀ। ਇਸ ਬਾਰੇ ਤੁਸੀਂ DC ਸਾਹਿਬ ਹੈਗੇ, DC ਸਾਹਿਬ ਹੈਗੇ, SDM ਸਾਹਿਬ, ਉਹਨਾਂ ਨਾਲ ਗੱਲਬਾਤ ਹੋਈ ਤੁਹਾਡੀ? ਨਹੀਂ ਜੀ ਕੋਈ ਗੱਲ ਨਹੀਂ ਜੀ। ਹਾਂਜੀ ਅੰਕਲ, ਤੁਸੀਂ ਵੀ ਕੰਮ ਕਰਵਾਉਣ ਆਏ ਹੋ? RC ਵੀ ਕਰਵਾਉਣਾ। ਕਿੰਨੇ ਟਾਈਮ ਤੋਂ ਖੜੇ ਹੋ ਇੱਥੇ? ਅੱਧਾ ਘੰਟਾ ਹੋ ਗਿਆ। ਹੁਣ ਆਪਣੀ ਘੜੀ 'ਚ ਟਾਈਮ ਦੇਖਿਓ ਕਿੰਨਾ ਹੋਇਆ, 9:25 ਬਸ ਹੋ ਗਏ ਨੇ। ਸਰਕਾਰ ਵੱਲੋਂ ਕਿਹਾ ਗਿਆ ਸੀ 9 ਵਜੇ ਪੂਰੇ ਕੰਮ ਸੀਟਾਂ ਦੇ ਉੱਤੇ ਸ਼ੁਰੂ ਹੋ ਜਾਏਗਾ, ਜੋ ਪਬਲਿਕ ਹੈ ਉਹ ਪੂਰੇ ਟਾਈਮ ਸਿਰ ਇੱਥੇ ਆਪਣੇ ਕੰਮ ਕਰਵਾਉਣ ਲਈ ਆ ਸਕਦੇ ਨੇ, ਅਤੇ ਅੱਧਾ ਘੰਟਾ ਤੁਹਾਨੂੰ ਹੋ ਗਿਆ ਇੱਥੇ ਖੜੇ ਨੂੰ। ਕੋਈ ਅਫਸਰ ਆਇਆ ਤੁਸੀਂ ਦੇਖਿਆ ਅੰਦਰ? ਸਰ ਅਸੀਂ ਆਪਣੇ ਟਾਈਮ ਨਾਲ ਰਾਈਟ 9 ਵਜੇ ਤਾਂ ਦਫ਼ਤਰ ਖੋਲ੍ਹਦੇ ਉਸ ਟਾਈਮ ਦੀ, ਜਦੋਂ ਵੀ ਟਾਈਮ ਨਾਲ ਆਵਾਂਗੇ ਅੱਧਾ ਘੰਟਾ ਹੋ ਗਿਆ। ਹੁਣ ਤੁਹਾਡੀ ਘੜੀ 'ਚ ਕਿੰਨਾ ਟਾਈਮ ਹੋਇਆ? 24 ਮਿੰਟ ਹੋ ਗਏ ਨੇ, ਅੱਧਾ ਘੰਟਾ ਲਾ ਕੇ ਚੱਲੋ ਤੁਸੀਂ ਆਏ ਨੂੰ। ਅਤੇ ਕੋਈ ਅਫਸਰ ਜਾਂ ਕੋਈ ਮੁਲਾਜ਼ਮ ਇੱਥੇ ਪਹੁੰਚਿਆ? ਹਾਲੇ ਤੱਕ ਰੂਮ 'ਚ ਕੋਈ ਨਹੀਂ ਆਇਆ। ਕੋਈ ਨਹੀਂ ਆਇਆ? 9 ਵਜੇ ਦਾ ਟਾਈਮ ਹੈ, ਹਾਲੇ ਤੱਕ ਕੋਈ ਨਹੀਂ ਪਹੁੰਚਿਆ? ਕੋਈ ਨਹੀਂ। ਤੁਸੀਂ ਦੇਖੋ ਲੋਕ ਕੰਮ ਕਰਵਾਉਣ ਲਈ ਇੱਥੇ ਪਹੁੰਚੇ, ਆਪਣਾ ਕੰਮ ਕਰਵਾਉਣ ਲਈ ਇਸ ਦਫ਼ਤਰ ਦੇ ਵਿੱਚ ਪਹੁੰਚੇ ਨੇ, ਹਾਲੇ ਤੱਕ ਵੀ ਇਸ ਦਫ਼ਤਰ ਦੇ ਵਿੱਚ ਕੋਈ ਮੁਲਾਜ਼ਮ ਨਹੀਂ ਹੈ। ਤੁਸੀਂ ਦੇਖ ਰਹੇ ਹੋ 1, 2, 3, 4 9 ਵਜੇ ਦੇ ਇਹ 4 ਬੰਦੇ ਆਪਣੇ ਕੰਮ ਕਰਵਾਉਣ ਲਈ ਇਸ ਜਗ੍ਹਾ 'ਤੇ ਪਹੁੰਚੇ ਹੋਏ ਨੇ, ਅਤੇ ਹਾਲੇ ਤੱਕ ਮੁਲਾਜ਼ਮ ਨਹੀਂ ਆਏ, ਆਪਣਾ ਕੰਮ ਕਾਰ ਛੱਡ ਕੇ ਇੱਥੇ ਪਹੁੰਚੇ ਨੇ। ਹਾਂ ਵੀ ਸਾਡਾ ਕੰਮ ਟਾਈਮ ਸਿਰ ਹੋ ਜਾਏਗਾ, ਅਤੇ ਹਾਲੇ ਤੱਕ ਮੁਲਾਜ਼ਮ ਹੀ ਨਹੀਂ ਪਹੁੰਚਣਗੇ, ਅਤੇ ਇਹਨਾਂ ਦਾ ਕੰਮ ਕਿੱਥੋਂ ਹੋਏਗਾ? ਇਸ ਬਾਰੇ ਅਸੀਂ ਹੁਣ ਤੁਹਾਨੂੰ RTO ਆਫਿਸ, ਕਿੱਥੇ RTO ਸਾਹਿਬ ਬਹਿੰਦੇ ਨੇ, ਉਸ ਜਗ੍ਹਾ 'ਤੇ ਲੈ ਕੇ ਜਾਂਦੇ ਹਾਂ। ਕਿਆ ਉਹ RTO ਸਾਹਿਬ ਆਪ ਆਪਣੇ ਟਾਈਮ ਸਿਰ ਪਹੁੰਚੇ ਹੋਏ ਹੈ ਜਾਂ ਨਹੀਂ? ਮੇਰਾ ਨਾਮ ਨੀਰਜ ਹੈ। ਨੀਰਜ ਜੀ, ਕਿੰਨੀ ਦੇਰ ਹੋ ਗਈ ਤੁਹਾਨੂੰ ਇੱਥੇ ਆ ਕੇ ਬੈਠੇ ਨੂੰ? ਮੈਨੂੰ ਇੱਥੇ ਬੈਠੇ ਨੂੰ 1.5 ਘੰਟੇ ਦੇ ਆਸ ਪਾਸ ਹੋ ਗਿਆ। ਮੈਂ ਪੂਰੇ 9 ਵਜੇ 'ਤੇ ਪਹੁੰਚ ਗਿਆ ਸੀ। ਅੱਛਾ। ਪਹਿਲਾਂ ਮੈਂ ਉੱਪਰ ਆਇਆ, ਕੋਈ ਨਹੀਂ ਸੀਗਾ, ਦੇਖਿਆ ਵੀ ਕਿਉਂ ਮੈਂ ਥੱਲੇ ਚਲਾ ਜਾਂਦੀ ਥੋੜ੍ਹੀ ਜਿਹੀ, ਮੈਂ ਕਿਹਾ ਇੱਥੇ ਕਿੱਥੇ ਖੜੇ ਕੀ ਕਰਦਾ, ਮੈਂ ਥੱਲੇ ਚਲਾ ਗਿਆ। ਮੇਰਾ ਐਕਚੁਅਲੀ ਬਾਈਕ ਚੋਰੀ ਹੋਇਆ ਸੀ ਸਾਲ ਪਹਿਲਾਂ। ਅੱਛਾ ਜੀ। ਅਤੇ ਸਾਰੇ ਪੇਪਰ ਵਰਕ ਹੋ ਚੁੱਕੇ ਆ, ਸਾਰਾ ਪੇਪਰ ਵਰਕ ਹੋ ਚੁੱਕਿਆ ਵਾ। ਉਸ ਤੋਂ ਬਾਅਦ ਮੈਂ ਹੁਣ ਇੰਸ਼ੋਰੈਂਸ ਦੇ ਨਾਲ ਗੱਡੀ ਟ੍ਰਾਂਸਫਰ ਕਰਨੀ ਹੈ, ਇੰਸ਼ੋਰੈਂਸ ਡਿਪਾਰਟਮੈਂਟ ਦਾ ਕਲੇਮ ਲੈਣ ਲਈ। ਅਤੇ ਮੈਨੂੰ ਘੱਟੋ ਘੱਟ 1.5 ਮਹੀਨਾ ਹੋ ਗਿਆ ਇੱਥੇ ਕਿ ਵੀ ਗੇੜੇ ਕੱਢਦੇ, ਕੋਈ ਆਫਿਸਰ ਨਹੀਂ ਮਿਲਦਾ। ਮੇਰਾ ਟਾਈਮ, ਮੈਨੂੰ ਨਹੀਂ ਪਤਾ ਸੀ ਵੀ ਟਾਈਮਿੰਗ ਇੱਥੇ ਸਵੇਰੇ ਸਵੇਰੇ 9 ਵਜੇ ਆ ਜਾਏ, ਅਤੇ ਮੈਨੂੰ ਇਹੀ ਨਹੀਂ ਪਤਾ ਸੀ। 9 ਵਜੇ ਸਰਕਾਰ ਜਦੋਂ ਸੱਤਾ 'ਚ ਆਈ ਸੀ, ਅਤੇ ਉਹਨਾਂ ਨੇ ਸਰਕਾਰੀ ਦਫ਼ਤਰਾਂ ਦਾ, ਅਫਸਰਾਂ ਦਾ 9 ਵਜੇ ਦਾ ਟਾਈਮ ਦੇ ਦਿੱਤਾ ਗਿਆ ਸੀ, ਅਤੇ 9 ਦੇ ਹੁਣ 9:30 ਹੋ ਚੁੱਕੇ ਨੇ, ਹਾਲੇ ਤੱਕ ਵੀ ਕੋਈ ਮੁਲਾਜ਼ਮ ਨਜ਼ਰ ਆਇਆ ਤੁਹਾਨੂੰ? ਸਰ ਤੁਸੀਂ 9:30 ਕਹਿੰਦੇ ਹੋ, ਤੁਸੀਂ 11 ਵਜੇ ਆ ਜਾਓ, ਉਸ ਤੋਂ ਬਾਅਦ ਵੀ ਕੋਈ ਨਹੀਂ ਮਿਲਦਾ। ਇਹਨਾਂ ਦਾ ਕਹਿਣਾ ਜੀ ਅਸੀਂ 9 ਤੋਂ ਲੈ ਕੇ 11 ਵਜੇ ਤੱਕ ਮਿਲਦੇ ਹਾਂ ਜੀ। ਅਤੇ ਮੈਂ ਉਦੋਂ ਕੀ, ਮੇਰੀ ਆਫਿਸਰ ਨਾਲ ਗੱਲ ਹੋਈ, ਨੰਬਰ ਲੈ ਕੇ ਗਿਆ ਮੇਰੇ ਤੋਂ, ਕਹਿੰਦੇ ਜੀ ਅਸੀਂ ਮੁੜ ਕੇ ਕੋਟਾਂ 'ਚ ਚੱਲੀਦਾ ਵਾ, ਅਤੇ ਹੁਣ ਤੁਸੀਂ 9 ਵਜੇ ਕੀ ਹੈ, ਅਤੇ ਅਸੀਂ ਕੀ ਕਰਾਂਗੇ? ਹੁਣ ਕਿੰਨਾ ਟਾਈਮ ਹੋ ਗਿਆ ਤੁਹਾਡੀ ਗੱਡੀ 'ਚ? 9:30 ਹੋ ਗਏ ਭਾਅ ਜੀ ਪੂਰੇ। ਤੁਹਾਨੂੰ RTA ਦਫ਼ਤਰ ਦੀਆਂ ਤਸਵੀਰਾਂ ਕਿੱਥੇ RTA ਸਾਹਿਬ ਪੈਂਦੇ ਨੇ, ਛੋਟੇ ਮੁਲਾਜ਼ਮ ਇੱਥੇ ਜ਼ਰੂਰ 9 ਆਪਣੇ ਟਾਈਮ ਸਿਰ ਪਹੁੰਚ ਚੁੱਕੇ ਨੇ। ਤੁਸੀਂ ਦੇਖ ਰਹੇ ਹੋ ਬੰਦ, ਕੋਈ ਵੀ ਨਹੀਂ ਬੈਠਾ। ਤੁਸੀਂ ਦੇਖ ਰਹੇ ਹੋ ਹੁਣ ਇੱਥੇ ਕੁਛ ਮੁਲਾਜ਼ਮ ਇੱਥੇ ਪਹੁੰਚੇ ਹੋਏ ਨੇ, ਬਾਕੀ ਨਹੀਂ ਹੈ। ਮੇਰੀ ਘੜੀ ਦੇ ਵਿੱਚ ਟਾਈਮ 9:29 ਹੋ ਚੁੱਕੇ ਨੇ, ਤੁਹਾਨੂੰ ਘੜੀ ਦਿਖਾ ਰਿਹਾ। ਆਂਟੀ ਇੱਥੇ ਬੈਠੇ ਨੇ ਮੁਲਾਜ਼ਮ, ਨਹੀਂ ਤੁਸੀਂ ਟਾਈਮ ਸਿਰ ਪਹੁੰਚ ਗਏ, ਬਾਕੀ ਮੁਲਾਜ਼ਮ ਦੱਸੋ ਕਿਹਦਾ ਪੁੱਛਣਾ, ਬਾਕੀ ਇਹ ਨਾਲ ਦੇ ਤੁਹਾਡੇ ਹੋਰ ਵੀ ਚਲੋ ਠੀਕ ਹੈ, ਬਾਕੀ ਹੋਰ ਵੀ ਹੈਗਾ ਸਟਾਫ ਪਿੱਛੇ ਤੁਹਾਡੇ? ਕਿੰਨੇ ਮੈਂਬਰ ਹੈਗੇ ਟੋਟਲ, ਕਿੰਨਾ ਸਟਾਫ ਹੈਗਾ ਤੁਹਾਡੇ? ਸਰ ਤੁਸੀਂ ਇਦਾਂ ਪੂਰਾ ਜਾਓ, ਤੁਸੀਂ ਸਾਡੇ RTO ਸਾਹਿਬ ਨੂੰ ਪੁੱਛੋ। ਉਹ ਚਲੋ ਜੀ, ਇਹ ਆਪਣੀ ਸੀਟ ਤੇ ਬੈਠੇ ਨੇ, ਉਹ ਕਹਿੰਦੇ ਨੇ RTA ਸਾਹਿਬ ਨੂੰ ਬਾਕੀ ਮੁਲਾਜ਼ਮਾਂ ਦਾ ਪੱਲਾ ਚਾੜ ਦਿੱਤਾ। ਕਦੋਂ ਸਾਹਿਬ ਬੈਠੇ ਜੀ? ਨਹੀਂ ਸਾਹਿਬ ਨਹੀਂ ਆਏ ਭਾਈ। ਕਿੰਨੇ ਵਜੇ ਆਉਂਦੇ RTO ਸਾਹਿਬ? ਆਉਣ ਵਾਲੇ ਟਾਈਮ ਕਿੰਨਾ ਹੋਇਆ ਘੜੀ ਦੇ ਵਿੱਚ? 9:30 ਹੋ ਚੁੱਕੇ ਨੇ, ਅਤੇ ਸਾਹਿਬ ਕਿੰਨੇ ਵਜੇ ਨਾਲ ਆਉਂਦੇ? ਅਸੀਂ ਤਾਂ ਕਈ ਵਾਰ ਦੇਖਿਆ ਸਾਹਿਬ ਤਾਂ ਪਹੁੰਚਦੇ ਨਹੀਂ ਹੈਗੇ ਟਾਈਮ ਸਿਰ।
ਤੁਸੀਂ ਦੇਖਦੇ ਹੋ ਛੋਟੇ ਮੁਲਾਜ਼ਮਾਂ ਨੇ ਤਾਂ ਸਾਫ਼ ਦਾ ਧਿਆਨ ਰੱਖਣਾ ਹੀ ਹੁੰਦਾ। 11 ਵਜੇ ਤੋਂ ਲੈ ਕੇ 1 ਵਜੇ ਤੱਕ, 9:30 ਵਜੇ ਤੋਂ ਲੈ ਕੇ 1:30 ਵਜੇ ਤੱਕ ਟਾਈਮ ਇੱਥੇ ਉਹਨਾਂ ਨੇ ਸਾਹਿਬ ਨੇ ਲਗਾਇਆ ਹੋਇਆ। ਆਰਟੀਏ ਸਾਹਿਬ ਆਪਾਂ ਦੇਖਦੇ ਹਾਂ ਦਰਵਾਜ਼ਾ ਖੋਲ੍ਹ ਕੇ ਨਹੀਂ ਬੈਠੇ ਹੋਏ, ਕੈਮਰੇ ਚੱਲਦੇ ਪਏ ਨੇ। ਘੜੀ ਦਾ ਟਾਈਮ, ਆਰਟੀਏ ਸਾਹਿਬ ਦੀ ਘੜੀ ਦਾ ਟਾਈਮ ਦਿਖਾ ਦਿਓ, 9:30 ਹੋ ਚੁੱਕੇ ਨੇ, ਹਾਲੇ ਤੱਕ ਵੀ ਆਰਟੀਏ ਸਾਹਿਬ ਨਹੀਂ ਪਹੁੰਚਣਗੇ ਅਤੇ ਛੋਟੇ ਮੁਲਾਜ਼ਮ ਕਿੱਥੋਂ ਪਹੁੰਚਣਗੇ। ਘੜੀਆਂ 9:30 ਹੋ ਚੁੱਕੇ ਨੇ, ਤੁਸੀਂ ਦੇਖ ਰਹੇ ਹੋ 1, 2, 3 ਕੰਪਿਊਟਰ, 3 ਸੀਟਾਂ ਨਹੀਂ ਆਏ। ਭਾਅ ਜੀ ਬੈਠੇ ਹੋਏ ਨੇ, ਆਪਾਂ ਇਹਨਾਂ ਨੂੰ ਸਰ ਨੂੰ ਪੁੱਛਦੇ ਹਾਂ ਕਿ ਸਰ, ਸਰ ਤੁਸੀਂ ਤਾਂ ਕਿ ਪੂਰੇ ਟਾਈਮ ਸਿਰ ਇੱਥੇ ਡਿਊਟੀ 'ਤੇ ਪਹੁੰਚ ਰਹੇ ਹੋ, ਬਾਕੀ ਮੁਲਾਜ਼ਮ ਮੈਂ ਦੇਖਿਓ ਉੱਧਰ ਵਾਲੀ ਸਾਈਡ 'ਤੇ, ਤੁਹਾਡੇ ਇੱਧਰ ਦਫ਼ਤਰ ਦੇ ਵਿੱਚ ਹਾਲੇ ਤੱਕ ਵੀ ਕੋਈ ਅਫਸਰ ਸਮਾਨ ਮੁਲਾਜ਼ਮ ਨਹੀਂ ਪਹੁੰਚਿਆ? ਕੋਰਟ 'ਚ ਗਏ ਹੋਏ ਸਰ, ਸਾਰੇ ਕੋਰਟ 'ਚ ਗਏ ਹੋਏ ਤਕਰੀਬਨ। ਨਹੀਂ ਸਰ, ਸੰਮਨ 'ਤੇ ਮੈਂ ਮੰਨਿਆ, ਬਾਕੀ ਕੋਈ ਤਾਂ ਹੋਏਗਾ ਦਫ਼ਤਰ ਦੇ ਵਿੱਚ, ਬਾਕੀ ਉੱਥੇ ਲਾਈਨਾਂ ਲਾ ਕੇ ਲੋਕ ਖੜ੍ਹੇ ਨੇ ਆਪਣੇ ਕੰਮ ਕਰਵਾਉਣ ਲਈ। ਸਾਰੇ ਅਫਸਰ ਸਮਾਨ ਕੋਰਟਾਂ ਦੇ ਵਿੱਚ ਗਏ? ਚਲੋ ਮੈਂ ਮੰਨ ਗਿਆ ਸਰ, ਕਿਸੇ ਦੀ ਅੱਗੋਂ ਤੇ ਡਿਊਟੀ ਕਿੱਦਾਂ, ਹੁਣ ਤੁਸੀਂ ਆਪਣੀ ਸੀਟ ਤੇ ਬੈਠੇ ਹੋ, ਕੰਮ ਕਰ ਰਹੇ ਹੋ, ਕੋਈ ਤੁਹਾਨੂੰ ਪਬਲਿਕ ਮਿਲਣ ਆਏਗੀ, ਤੁਸੀਂ ਡੀਲ ਤੇ ਕਰਦੇ ਹੋ, ਉਸ ਦਫ਼ਤਰ ਦੇ ਵਿੱਚ ਤੇ ਕੋਈ ਮੁਲਾਜ਼ਮ ਨਹੀਂ ਬੈਠਾ ਹੋਇਆ? ਸਰ ਉੱਥੇ ਆਪਾਂ ਲੋਕਾਂ ਨਾਲ ਗੱਲ ਕੀਤੀ, ਉਹਨਾਂ ਦਾ ਕਹਿਣਾ ਕਿ ਅਸੀਂ 9 ਤੋਂ 11 ਕੰਮ ਕਰਦੇ ਹਾਂ, ਜਿਹਨਾਂ ਨੂੰ ਕਾਫੀ ਟਾਈਮ ਤੋਂ ਖੱਜਲ ਖਰਾਬ ਕੀਤਾ ਜਾ ਰਿਹਾ, ਅੱਜ 9 ਵਜੇ ਵੀ ਆ ਗਏ ਤਾਂ ਵੀ ਨਹੀਂ ਕੰਮ ਹੋ ਰਿਹਾ ਉਹਨਾਂ ਦਾ। ਤੁਸੀਂ ਦੇਖ ਰਹੇ ਹੋ ਭਾਅ ਜੀ, ਸਰ ਆਪਣੇ ਕੋ ਕਹਿ ਰਹੇ ਨੇ ਅਫਸਰ ਸਮਾਨਾਂ ਨੂੰ, ਸਬਮਨ ਆਏ ਨੇ, ਉਹ ਆਪਣੇ ਕੋਰਟ ਦੇ ਵਿੱਚ ਗਏ ਹੋਏ, ਲੋਕ ਕਿੱਥੇ ਜਾਣਗੇ, ਲੋਕ ਕਿਹੜੀ ਜਗ੍ਹਾ 'ਤੇ ਕੰਮ ਕਰਵਾਉਣਗੇ? ਪਰ ਸਰਕਾਰਾਂ ਵੱਲੋਂ ਵੱਡੇ ਵੱਡੇ ਵਾਅਦੇ ਤਾਂ ਜ਼ਰੂਰ ਕੀਤੇ ਜਾ ਰਹੇ ਨੇ। ਸਰਕਾਰ ਕਹਿ ਰਹੀ ਹੈ ਦਫ਼ਤਰਾਂ ਦਾ 9 ਵਜੇ ਦਾ ਟਾਈਮ ਹੈ, 9 ਵਜੇ ਅਫਸਰ ਦਫ਼ਤਰਾਂ 'ਚ ਪਹੁੰਚਣਗੇ, 9 ਵਜੇ ਤੋਂ ਬਾਅਦ ਪਬਲਿਕ ਹੈ ਉਹ ਡੀਲਿੰਗ ਕੀਤੀ ਜਾਏਗੀ। ਪਬਲਿਕ ਇੱਥੇ ਖੜ੍ਹੀ ਹੈ, ਪਬਲਿਕ ਵੇਟ ਕਰ ਰਹੀ ਹੈ ਮੁਲਾਜ਼ਮਾਂ ਦੀ, ਮੁਲਾਜ਼ਮ ਉੱਥੇ ਨਹੀਂ ਹੈ, ਕਈ ਦਿਨਾਂ ਤੋਂ ਧੱਕੇ ਖਾ ਰਹੀ ਹੈ ਮੁਲਾਜ਼ਮ, ਲੋਕ ਕਿਹੜੇ ਧੱਕੇ ਖਾ ਰਹੇ ਨੇ, ਮੁਲਾਜ਼ਮਾਂ ਦੀ ਵੇਟ ਕਰਦੇ ਪਏ ਨੇ, ਮੁਲਾਜ਼ਮ ਆਉਣਗੇ ਤਾਂ ਸਾਡਾ ਕਦੋਂ ਕੰਮ ਹੋਏਗਾ, ਅਫਸਰ ਸਮਾਨ ਕਦੋਂ ਆਉਣਗੇ? ਟਾਈਮ ਦੁਬਾਰਾ ਦਿਖਾ ਦਿੰਦਾ, ਆਰਟੀਓ ਆਫਿਸ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ, 9:30 ਹੋ ਚੁੱਕੇ ਨੇ, ਆਰਟੀਓ ਸਾਹਿਬ ਦਾ ਦਫ਼ਤਰ ਇਹ ਹੈ, ਹਾਲੇ ਤੱਕ ਵੀ ਕੋਈ ਅਫਸਰ, ਭਾਵੇਂ ਆਰਟੀਓ ਸਾਹਿਬ ਆ ਭਾਵੇਂ ਵੱਡੇ ਅਫਸਰ ਆ, ਇਸ ਬਾਰੇ ਉਹ ਹਾਲੇ ਤੱਕ ਵੀ ਨਹੀਂ ਪਹੁੰਚੇ ਹੈਗੇ। ਕਦੋਂ ਅਫਸਰ ਛੋਟੇ ਮੁਲਾਜ਼ਮਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ? ਛੋਟੇ ਮੁਲਾਜ਼ਮਾਂ ਦਾ ਕਹਿਣਾ ਕਈ ਮੁਲਾਜ਼ਮ ਕੋਰਟ ਦੇ ਵਿੱਚ ਗਏ ਨੇ, ਅਤੇ ਆਮ ਪਬਲਿਕ ਨੂੰ ਕੌਣ ਡੀਲਿੰਗ ਕਰੇਗਾ? ਜੇ ਕੋਰਟ 'ਚ ਜਾਂਦਾ ਹੈ ਤਾਂ ਉਸਨੂੰ ਅਗਲੀ ਉਸਦੀ ਡਿਊਟੀ ਲਗਾ ਦਿੱਤੀ ਜਾਂਦੀ ਹੈ, ਹਾਂ ਵੀ ਤੂੰ ਇਸਦਾ ਮੇਰਾ ਕੰਮ ਪਬਲਿਕ ਡੀਲਿੰਗ ਆ ਉਸਨੂੰ ਸੰਭਾਲਿਆ ਜਾਵੇ। ਆਮ ਆਦਮੀ ਪਾਰਟੀ ਨੇ ਸਰਕਾਰ ਸੱਤਾ ਤੋਂ ਆਉਣ ਤੋਂ ਪਹਿਲੇ ਵੱਡੇ ਵੱਡੇ ਵਾਅਦੇ ਤਾਂ ਜ਼ਰੂਰ ਕੀਤੇ ਸੀ, ਸਰਕਾਰ ਸੀਐਮ ਸਾਹਿਬ ਵੱਲੋਂ ਆਰਡਰ 'ਤੇ ਕੱਢੇ ਗਏ ਨੇ 9 ਵਜੇ ਪਹੁੰਚਣਾ, ਜੋ ਥੱਲੜੇ ਮੁਲਾਜ਼ਮ ਹੈ ਉਹ ਹਾਲੇ ਤੱਕ ਵੀ ਪਹੁੰਚੇ ਨਹੀਂ ਹੈ, 9:30 ਹੋ ਚੁੱਕੇ ਨੇ, ਹਾਲੇ ਤੱਕ ਵੀ ਅਫਸਰ ਸਮਾਨ ਨਹੀਂ ਪਹੁੰਚਣਗੇ, ਅਤੇ ਮੁਲਾਜ਼ਮ ਕਿੱਥੋਂ ਪਹੁੰਚਣਗੇ? ਤੁਹਾਨੂੰ ਤਸਵੀਰਾਂ ਦਿਖਾਈਆਂ ਤਹਿਸੀਲ ਪਟਵਾਰਖਾਨੇ ਦੀਆਂ, ਅਤੇ ਦੂਸਰੀਆਂ ਤਸਵੀਰਾਂ ਦਿਖਾਈਆਂ ਆਰਟੀਓ ਆਫਿਸ ਦੀਆਂ, ਹਾਲੇ ਤੱਕ ਵੀ ਮੁਲਾਜ਼ਮ ਨਹੀਂ ਪਹੁੰਚੇ। ਜਦੋਂ ਇਸ ਬਾਰੇ ਅਸੀਂ ਉੱਚ ਅਫਸਰਾਂ ਦੇ ਨਾਲ ਗੱਲਬਾਤ ਕਰਦੇ ਹਾਂ ਤਾਂ ਅਫਸਰਾਂ ਦਾ ਕਹਿਣਾ ਸ਼ੋਰਟ ਨੋਟਿਸ ਕੱਢੇ ਜਾਣਗੇ, ਕਦੋਂ ਸ਼ੋਰਟ ਨੋਟਿਸ 'ਤੇ ਕੱਢੇ ਜਾਂਦੇ ਨੇ ਉਸਦਾ ਜਵਾਬ, ਹਾਲੇ ਤੱਕ ਵੀ ਕੋਈ ਕਾਰਵਾਈ ਨਹੀਂ ਹੋਈ। ਇਸ 'ਤੇ ਕਾਰਵਾਈ ਹੋਈ ਹੁੰਦੀ ਤਾਂ ਸ਼ਾਇਦ ਅਫਸਰ ਆਪਣੇ ਪੂਰੇ ਟਾਈਮ 'ਤੇ ਡਿਊਟੀਆਂ 'ਤੇ ਪਹੁੰਚੇ ਹੋਣਾ। ਇਸ ਤੁਹਾਨੂੰ ਦਿਖਾਇਆ ਜਲੰਧਰ ਦੇ ਸਰਕਾਰੀ ਪਟਵਾਰਖਾਨੇ ਦੀਆਂ ਅਤੇ ਆਰਟੀਓ ਆਫਿਸ ਦੀਆਂ, ਕਿੱਥੇ ਵੱਡੇ ਅਫਸਰ ਇੰਨੀ ਟਾਈਮ ਸਿਰ ਪਹੁੰਚਣਗੇ ਅਤੇ ਛੋਟੇ ਮੁਲਾਜ਼ਮ ਕਿੱਥੋਂ ਪਹੁੰਚਣਗੇ? ਤੁਸੀਂ ਦੇਖਿਆ ਤਸਵੀਰਾਂ ਦੇ ਵਿੱਚ 9:15 ਵਜੇ ਕਦੋਂ ਅਸੀਂ ਇਹ ਪਟਵਾਰਖਾਨੇ ਦੇ ਤਹਿਸੀਲਦਾਰ 1 ਅਤੇ 2 ਦੇ ਵਿੱਚ ਪਹੁੰਚੇ ਅਤੇ ਕੋਈ ਵੀ ਮੁਲਾਜ਼ਮ ਉੱਥੇ ਭਾਵੇਂ ਤਹਿਸੀਲਦਾਰ ਨਹੀਂ ਪਹੁੰਚਿਆ। ਜਦੋਂ ਇੱਕ ਤਹਿਸੀਲਦਾਰ 2 ਪਹੁੰਚੇ ਅਤੇ ਉਹਨਾਂ ਨਾਲ ਗੱਲਬਾਤ ਕੀਤੀ ਗਈ, ਉਹਨਾਂ ਦਾ ਕਹਿਣਾ ਹਾਂਜੀ ਅਸੀਂ 15 ਮਿੰਟ ਲੇਟ ਹਾਂ, ਅਤੇ ਉਸਦੇ ਬਾਰੇ ਕਦੋਂ ਆਰਟੀਓ ਆਫਿਸ ਦੇ ਵਿੱਚ ਦੇਖਿਆ ਗਿਆ ਜਗਬਾਣੀ ਦੀ ਟੀਮ ਵੱਲੋਂ, ਅਤੇ ਉਸ ਜਗ੍ਹਾ 'ਤੇ ਕੋਈ ਵੀ ਮੁਲਾਜ਼ਮ ਨਹੀਂ ਖੜ੍ਹਾ ਸੀ, ਜੋ ਲੋਕ ਆਪਣੇ ਕੰਮ ਕਰਾਉਣ ਲਈ ਉਸ ਜਗ੍ਹਾ 'ਤੇ ਖੜ੍ਹੇ ਸੀ, ਲੋਕ ਕਹਿ ਰਹੇ ਨੇ ਅੱਧਾ ਅੱਧਾ ਘੰਟਾ ਹੋ ਗਿਆ ਸਾਨੂੰ ਇੱਥੇ ਖੜ੍ਹੇ ਨੂੰ, ਅਤੇ ਕੋਈ ਅਫਸਰ ਜਵਾਬ ਨਹੀਂ ਪਹੁੰਚਿਆ। ਤਾਂ ਇਸ ਬਾਰੇ ਦੇਖਣਾ ਹੋਏਗਾ ਸਰਕਾਰਾਂ ਵੱਲੋਂ ਕੀ ਐਕਸ਼ਨ ਲਿੱਤਾ ਜਾਂਦਾ। ਕੈਮਰਾਮੈਨ ਦੇਵਰਾਜ ਦੇ ਨਾਲ ਸੋਨੂੰ ਮਹਾਜਨ, ਜਗਬਾਣੀ ਟੀਵੀ, ਜਲੰਧਰ।